ਫਾਸਟ ਕੇਬਲ ਲੈ ਲਓ ਵੀ ਅੱਛੀ ਹੈ ਫਾਸਟ ਕੇਬਲ ਹਾਂਜੀ ਜਿਹੜੀ ਪਹਿਲੇ ਹੀ ਫਾਸਟ ਆ ਸਾਡੇ ਨਾਲ ਕਿੱਦਾਂ ਕੰਮ ਕਰੂਗੀ ਸਾਨੂੰ ਤੇ ਭਲੀ ਮਾਨਸ ਦਵੋ ਕੋਈ ਤਾਰ ਜਿਹੜੀ ਰੂਪਲੈਟ ਹੁੰਦੀ ਆ ਅਗਰ ਤੁਸੀਂ ਇਹ ਮੱਥੇ ਤੇ ਵੀ ਲਾਈ ਹੋਵੇ ਨਾ ਰਾਤ ਨੂੰ ਐਕਸੀਡੈਂਟ ਨਹੀਂ ਹੋਏਗਾ ਯਾਰ ਮੈਂ ਮਿੱਥੇ ਨਾਲ ਵੀ ਡਿਸਕੋ ਡਾਂਸਰ ਕਰਨਾ ਇਹਦੇ ਨਾਲ ਲੇਕਿਨ ਇਹ ਕਿਹੜੀ ਨਿਊ ਆ ਬੁਲਬਲੇ ਨਹੀਂ ਨਿਕਲਣ ਡਏ ਇਹਦੇ ਚੋਂ ਹੈ ਇਹ ਕਿਹੜੀ ਨਿਊ ਆ ਜੀ ਗੈਸ ਤੇ ਆ ਹੀ ਨਹੀਂ ਰਹੀ ਤੁਹਾਨੂੰ ਪਤਾ ਅੱਜ ਕੱਲ੍ਹ ਬੋਤਲ 'ਚ ਵੀ ਨਹੀਂ ਆ ਰਹੀ ਨਹੀਂ ਮੈਂ ਜੀ ਅਸਲਾਮ ਵਾਲੇਕਮ ਮੈਂ ਹਾਂ ਤੁਹਾਡਾ ਸਲੀਮ ਅਲਬੇਲਾ ਅਤੇ ਮੈਂ ਹਾਂ ਜੀ ਗੋਗਾ ਪਸਰੂਰੀ ਅਤੇ ਇਹ ਕਲਰ ਵਾਸਤੇ ਨਾ ਇਹ ਚਿਲਤਨ ਪਿਓਰ ਵਾਲਿਆਂ ਦੀ ਆਹ ਚੀਜ਼ ਆਈ ਆ ਆਹ ਦੇਖਣਾ ਤੁਸੀਂ ਆਪ ਹੀ ਪੜ੍ਹੋ ਕੀ ਆ ਇਹ ਨਾਈਟ ਸੀਰਮ ਆ ਨਾਜ਼ਰੀਨ ਰਾਤ ਨੂੰ ਤੁਸੀਂ ਸੌਣ ਟਾਈਮ ਇਹ ਲਾਉਣਾ ਵਾ ਦਿਨ ਦੀ ਸਾਰੀ ਪੋਲਿਊਸ਼ਨ ਜਾਂ ਗਰਦੋ ਗਬਾਰ ਜਿਹੜਾ ਬੰਦਾ ਬਾਹਰ ਬਾਜ਼ਾਰ ਮੋਟਰ ਬਾਈਕ 'ਤੇ ਫਿਰਦਾ ਇੱਧਰ ਉੱਧਰ ਗੱਡੀਆਂ ਦਾ ਧੂੰਆਂ ਇਹ ਲਾ ਕੇ ਤੁਸੀਂ ਸੌਵੋਗੇ ਅਤੇ ਇੱਕ ਵਾਰੀ ਇਹਨੂੰ ਸਾਫ਼ ਕਰ ਲੈਣਾ ਫਿਰ ਰਾਤ ਨੂੰ ਲਾ ਕੇ ਸੌਂ ਜਾਣਾ ਸੁਬਾਹ ਤੁਹਾਡਾ ਫਰੈਸ਼ ਚਿਹਰੇ ਦੇ ਨਾਲ ਅਤੇ ਸ਼ਾਈਨ ਤਾਜ਼ਾ ਤਰੋ ਤਾਜ਼ਾ ਇਹ ਤੁਸੀਂ ਜਿਸ ਤਰ੍ਹਾਂ ਤਰੋ ਤਾਜ਼ਾ ਮੇਰੇ ਵੱਲ ਦੇਖਦੇ ਹੋ ਇੰਝ ਤੁਸੀਂ ਉੱਠੋਗੇ ਨਹੀਂ ਤੁਸੀਂ ਰਾਤ ਨੂੰ ਲਾ ਕੇ ਨਾ ਅਤੇ ਰਾਤ ਨੂੰ ਹੀ ਉੱਠਿਆ ਕਰੋ ਸਵੇਰੇ ਸਵੇਰੇ ਨਾ ਉੱਠਿਆ ਕਰੋ ਅਤੇ ਹੁਣ ਅਸੀਂ ਫਿਰ ਇੱਕ ਬਹੁਤ ਵਧੀਆ ਵੀਡੀਓ ਬਣਾਉਣ ਜਾ ਰਹੇ ਹਾਂ ਸਾਡਾ ਚੈਨਲ ਤੁਸੀਂ ਲਾਈਕ ਕਰੋ ਸਬਸਕ੍ਰਾਈਬ ਕਰੋ ਔਰ ਅੱਗੇ ਸ਼ੇਅਰ ਕਰੋ ਹਾਂਜੀ ਲਾਜ਼ਮੀ ਜੀ ਸ਼ੇਅਰ ਜਿਹੜਾ ਵਾ ਉਹ ਲਾਜ਼ਮੀ ਕਰਨਾ ਚਾਹੀਦਾ ਤਾਂ ਕਿ ਸਾਡੇ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਅਤੇ ਤੁਹਾਡੀ ਤੁਹਾਡੇ ਤਾਵਨ ਦੀ ਵਜ੍ਹਾ ਤੋਂ ਹੀ ਅਸੀਂ ਮਿਲੀਅਨਸ ਕ੍ਰਾਸ ਕਰਨਾ ਵਾ ਇਹ ਕਦੀ ਨਹੀਂ ਹੋ ਸਕਦਾ ਅਸੀਂ ਇਕੱਲੇ ਕੁਛ ਨਹੀਂ ਕੁਛ ਵੀ ਨਹੀਂ ਤੁਹਾਡੇ ਨਾਲ ਹੀ ਆ ਸਾਰਾ ਕੁਛ ਚਲੋ ਮੇਰਾ ਵੀ ਤੇਰੇ ਨਾਲ ਹੀ ਆ ਸਾਰਾ ਕੁਛ ਆ ਜਾ ਹਾਂਜੀ ਅੱਖ ਨਾ ਕੋਈ ਚਪਕਾਵੇ ਮੋਬਾਈਲ ਨੂੰ ਪੜਥੂ ਪਾਵੇ ਇਹਨੂੰ ਹਰ ਵੇਲੇ ਵੇਖੀ ਜਾਵੇ ਲਬੇਲਾ ਟੀਵੀ ਗੱਲ ਸੁਣ ਮੇਰਾ ਪੁੱਤ ਮੇਰਾ ਚਾਹਨੇ ਸਾਰੀ ਦੁਨੀਆ ਗਈ ਇਹਨੂੰ ਮਾਨੇ ਇਹ ਚੈਨਲ ਨੰਬਰ 1 ਏ ਲਬੇਲਾ ਤੰਗੀ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ ਉਹ ਅਲਬੇਲਾ ਏ ਤੰਗੀ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ ਉਹ ਅਲਬੇਲਾ ਏ ਅਰਫਾਨ ਭਾਈ ਉਹ ਮਾਲ ਪੂਰਾ ਕਰਦੇ ਮੁੰਡਾ ਆਉਣ ਵਾਲਾ ਹੈਗਾ ਯਾਰ ਉਹ ਕਦੋਂ ਦਾ ਵਿਚਾਰਾ ਪਰਚੀ ਦੇ ਕੇ ਗਿਆ ਹੈਲੋ 800 ਅਤੇ ਮੈਨੂੰ ਪੁੱਛ ਕੇ ਦੇਣਾ ਉਹਨੂੰ ਮਾਲ ਉਧਾਰ ਨਹੀਂ ਦੇਣਾ ਅੱਗੇ ਵੀ ਇੱਕ ਵਾਰੀ ਲੈ ਗਿਆ ਮੁੜ ਕੇ ਆਇਆ ਹੀ ਨਹੀਂ ਅਸਲਾਮ ਵਾਲੇਕਮ ਜੀ ਵਾਲੇਕਮ ਸਲਾਮ ਛੋਟੇ ਆ ਗਰੈਂਡਰ ਲਵਾ ਯਾਰ ਬਾਹਰ ਆ ਕੇ ਕੀ ਗੱਲ ਵੇਚ ਰਹੇ ਹੋ ਤੁਸੀਂ ਹਾਂਜੀ ਮੋਢੇ 'ਤੇ ਚੁੱਕੀ ਫਿਰਨਾ ਵੇਚਣੀ ਆ ਨਹੀਂ ਆ ਭਾਜੀ ਕੰਮ ਤੋਂ ਆਇਆ ਨਾ ਅਤੇ ਕੰਮ ਤੋਂ ਮਤਲਬ ਤੂੰ ਵੱਡਾ ਮੁੰਡਾ ਮੇਰਾ ਮੈਂ ਤੈਨੂੰ ਕਵਾਂ ਵੀ ਲਵਾ ਮੇਰੇ ਤੈਨੂੰ ਕਾਹਦੇ ਚੁੱਕੀ ਫਿਰਨਾ ਨਹੀਂ ਉਹ ਵੀ ਉਹ ਥੱਕੇ ਆ ਕੰਮ ਤੋਂ ਇੱਥੇ ਸੌਦਾ ਸੁਦਾ ਇੱਥੇ ਹੀ ਲੈ ਕੇ ਜਾਣਾ ਇਲੈਕਟ੍ਰਿਕ ਦਾ ਸਾਰਾ ਸਮਾਨ ਸਮਾਨ ਲੈਣਾ ਹਾਂਜੀ ਆ ਜਾਓ ਉਰੇ ਆ ਜਾਓ ਮੈਂ ਲਵਾ ਦਿੰਦਾ ਜੇ ਤੇਰੇ ਕੋਲ ਲਾਈ ਨਹੀਂ ਜਾਂਦੀ ਤਾਂ ਚੁੱਕੀ ਕਿਉਂ ਸੀ ਚੋਰੀ ਚੁੱਕੀ ਕਿਤੋਂ ਭਾਈ ਆਪਣੀ ਇਹ ਕੋਠੀ ਬਣ ਰਹੀ ਹੈ ਨਾ ਮਾਸ਼ਾਅੱਲਾ ਅੱਛਾ ਅੱਛਾ ਮੁਬਾਰਕ ਹੋਵੇ ਜੀ ਉਹ ਨਹੀਂ ਮੇਰੀ ਨਹੀਂ ਭਾਈ ਹਾਂ ਮੈਂ ਤਾਂ ਉੱਥੇ ਇਲੈਕਟ੍ਰੀਸ਼ੀਅਨ ਹਾਂ ਐਜ਼ ਇਲੈਕਟ੍ਰੀਸ਼ੀਅਨ ਕੰਮ ਕਰਦੇ ਹੋ ਹਾਂਜੀ ਅੱਛਾ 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 ਅਤੇ ਉਹ ਝੜੀਆਂ ਮਾਰਨੀਆਂ ਹੁੰਦੀਆਂ ਨਾ ਅਤੇ ਫਿਰ ਉਹ ਲੈ ਕੇ ਆਇਆ ਕਿਤੇ ਬਣਨੀ ਦਿੱਤੀ ਹੋਣੀ ਮੇਰਾ ਖਿਆਲ ਹਾਂਜੀ ਅਤੇ ਹੁਕਮ ਕਰੋ ਕੀ ਲੈਣਾ ਸਮਾਨ ਹੀ ਚਾਹੀਦਾ ਵਾ ਬਿਜਲੀ ਦਾ ਬਿਜਲੀ ਦਾ ਹੀ ਭਾਅ ਜੀ ਹੋਰ ਅਸੀਂ ਸ਼ਰਬਤ ਵੇਚ ਰਹੇ ਇੱਥੇ ਬਿਜਲੀ ਦਾ ਹੀ ਹੈ ਸਾਰਾ ਸਮਾਨ ਚਲੋ ਪਾਣੀ ਪੀਣਾ ਤੁਸੀਂ ਪਾਣੀ ਆਪੇ ਕਹਿੰਦੇ ਸ਼ਰਬਤ ਨਹੀਂ ਵੇਚਦੇ ਪਾਣੀ ਕਿਹੜਾ ਵਾ ਮਜ਼ਦੂਰੀ ਵਾਲਾ ਰੱਖਿਆ ਪਾਣੀ ਪਿਉਣਾ ਤਾਂ ਵੈਸੇ ਹੀ ਇੱਕ ਸਵਾਬ ਦਾ ਕੰਮ ਆ ਤੁਹਾਨੂੰ ਪਾਣੀ ਪਿਉਂਦੇ ਹਾਂ ਅਸੀਂ ਚਲੋ ਚਾਹ ਮੰਗਾ ਲਓ ਜੇ ਬਿਸਕੁਟ ਮੰਗਾ ਲਓ ਨਾਲ ਹੈ ਦਿਲ ਕਰੇ ਤੁਸੀਂ ਚਾਰ ਪੇਚ ਲੈਣੇ ਹੁਣ ਤਾਂ ਮੈਂ ਚਾਹ ਚੂ ਮੰਗਾ ਲਵਾਂ ਤੁਸੀਂ ਦੱਸੋ ਤਾਂ ਸਹੀ ਕੀ ਲੈਣਾ ਆ ਜਾਂਦਾ ਹਰ ਸ਼ੈ ਆ ਜਾਂਦੀ ਦੱਸੋ ਦੱਸੋ 37 ਤਾਰ 1 ਕੋਇਲ ਭਾਅ ਜੀ ਇੱਧਰ ਆ ਜਾਵੋ ਜ਼ਰਾ ਦੁਕਾਨ ਵੀ ਨਜ਼ਰ ਆਵੇ ਨਾ ਸਾਡੀ ਯਾਰ ਪੈਦਲ ਸਮਾਨ ਦੇਣਾ ਮੈਂ ਵੀ ਇੱਧਰੋਂ ਐਂ ਨੂੰ ਚੱਲ ਜਾਂ ਉੱਧਰੋਂ ਐਂ ਨੂੰ ਚੱਲ ਜਾਂ ਅਤੇ ਭਾਅ ਜੀ ਤੁਸੀਂ ਵੀ ਤਾਂ ਅੱਗੇ ਆ ਕੇ ਖਲੋ ਗਏ ਤੁਹਾਨੂੰ ਪਤਾ ਦੁਕਾਨ ਉਸ ਤਰ੍ਹਾਂ ਦੀ ਮਾਲ ਕੱਲ੍ਹ ਹੀ ਸਟਵਾਇਆ ਸਾਰਾ ਅਤੇ ਸਟਾਉਣਾ ਆਪਣੀ ਲੋੜ ਨੂੰ ਸਟਾਉਣਾ ਵਾ ਹੁਣ ਕਿ ਭਾਈ ਪਿਛਲੀ ਵੀ ਤਾਰ ਪਿਛਲੀ ਤਾਰ 37 ਮੈਂ ਲੈ ਕੇ ਗਿਆ ਵਾਂ ਟੂਕ ਹੋਰ ਭਾਅ ਜੀ ਅਸੀਂ ਗਾਹਕ ਨੂੰ ਪੁੱਛੀ ਦੀ ਹੁੰਦੀ ਕਾਪਰ 'ਚ ਲੈਣੀ ਆ ਸਿਲਵਰ 'ਚ ਲੈਣੀ ਆ ਨਹੀਂ ਮੈਂ ਕਿਹਾ ਕਾਪਰ ਸੀ ਤੁਸੀਂ ਸਿਲਵਰ ਦੇਤੀ ਉੱਥੇ ਉਹ ਬੇਇੱਜ਼ਤੀ ਹੋਈ ਮੇਰੀ ਮਾਲਕਾਂ ਨੇ ਮੈਨੂੰ ਕਿਹਾ ਵੀ ਯਾਰ ਇਹ ਤੂੰ ਕੀਤਾ ਉੱਥੇ ਇੱਕ ਬੰਦਾ ਹੈਗਾ ਸੀ ਜਾਣਕਾਰੀ ਵਾਲਾ ਚੈੱਕਰ ਉਹਨੇ ਚੈੱਕ ਕਰ ਲਈ ਵਿੱਚ ਉਹ ਕਾਪਰ
ਨਿਕਲਿਆ ਹੀ ਨਹੀਂ। ਨਹੀਂ ਬੇਇੱਜ਼ਤੀ ਹੁੰਦੀ ਪਹਿਲੇ ਤੈਨੂੰ ਕਦੋਂ ਪੰਚਾਇਤ 'ਚ ਬਹਾ ਕੇ ਕਹਿੰਦੇ ਸਾਡੇ ਫੈਸਲੇ ਕਰ, ਬੇਇੱਜ਼ਤੀ ਤਾਂ ਹੁੰਦੀ ਆ, ਤੂੰ ਆਪ ਨਹੀਂ ਕੰਮ ਸਹੀ ਕੀਤਾ ਹੋਣਾ। ਨਹੀਂ ਨਹੀਂ ਕੰਮ ਦੀ ਗੱਲ ਨਹੀਂ ਵੀ ਤੁਸੀਂ ਜਿਹੜੀ ਤੁਹਾਨੂੰ ਕਾਪਰ ਕਿਹਾ ਤੁਸੀਂ ਕਾਪਰ ਦੇ ਦਿਓ, ਤੁਹਾਨੂੰ ਇਹ ਤਾਂ ਕਿਹਾ ਹੀ ਨਹੀਂ ਵੀ ਤੁਸੀਂ ਸਸਤੀ ਲਾ ਲਓ ਜੀ, ਸੱਤ ਨੱਤੀ ਦੀ ਤਾਰ ਸਸਤੀ ਲਾ ਲਓ ਤੁਸੀਂ। ਨਹੀਂ ਭਾਅ ਜੀ ਮੁਖਤਲਬ ਕੰਪਨੀਆਂ ਹੁੰਦੀਆਂ ਵਾ, ਜੀ ਐਮ ਦੀ ਸਭ ਤੋਂ ਬਿਹਤਰ ਤਾਰ ਹੈਗੀ ਆ। ਕਿਉਂ ਇਮਰਾਨ ਸਾਹਿਬ ਜੀ ਐਮ ਲੈ ਜਾ, ਨਾਲੇ ਤੇਰਾ ਜੀ ਐਮ ਲੱਗ ਜਾਏਗਾ ਉੱਥੇ। ਚੱਲ ਤੂੰ ਏਡਾ ਨਾ ਮੇਰੇ ਨਾਲ ਜੀ ਐਮ ਲਾ, ਅੱਲਾ ਕਰੇ ਤੂੰ ਉਸ ਕੋਠੀ 'ਚ ਜੀ ਐਮ ਲੱਗ ਜਾ, ਜੀ ਐਮ ਦੀ ਅੱਛੀ ਤਾਰ ਆ। ਉਹ ਅਸੀਂ ਤਾਂ ਭਾਈ ਮਜ਼ਦੂਰ ਹਾਂ, ਉਹ ਤਾਂ ਕੰਮ ਕਰਨਾ ਵਾ, ਜਦੋਂ ਕੋਠੀ ਦਾ ਕੰਮ ਮੁਕੰਮਲ ਹੋ ਗਿਆ। ਫਾਸਟ ਕੇਬਲ ਲੈ ਲਓ, ਉਹ ਵੀ ਅੱਛੀ ਹੈ। ਫਾਸਟ ਕੇਬਲ? ਹਾਂਜੀ, ਜਿਹੜੀ ਪਹਿਲੇ ਹੀ ਫਾਸਟ ਆ, ਸਾਡੇ ਨਾਲ ਕਿੱਦਾਂ ਕੰਮ ਕਰੂਗੀ? ਸਾਨੂੰ ਤਾਂ ਭਲੀ ਮਾਨਸ ਦੇਵੋ, ਕੋਈ ਤਾਰ ਜਿਹੜੀ ਕੋਈ ਸ਼ਰੀਫਾਨਾ ਹੋਵੇ। ਉਹ ਫਾਸਟ ਹੁੰਦੀ ਹੈ ਯਾਰ, ਉਹ ਬਿਜਲੀ ਨੂੰ ਸਪਲਾਈ ਜਲਦੀ ਦਿੰਦੀ ਆ, ਅੱਛੀ ਕੁਆਲਿਟੀ ਦੀ ਬੜੀ ਹੁੰਦੀ ਹੈ। ਤੂੰ ਤਾਂ ਆਪ ਕੰਮ ਕਰਨ ਵਾਲਾ ਯਾਰ, ਤੈਨੂੰ ਪਤਾ ਹੀ ਨਹੀਂ? ਨਹੀਂ ਪਤਾ ਮੈਨੂੰ, ਫਾਸਟ ਕੇਬਲ ਹੁੰਦੀ ਆ। ਅਤੇ ਬੈਗ ਤੂੰ ਇੰਝ ਪਾਇਆ ਜਿਵੇਂ ਨਵੇਂ ਸਾਲ ਦੀਆਂ ਜੰਤਰੀਆਂ ਵੇਚ ਰਿਹਾ? ਨਹੀਂ ਹਜ਼ਾਰ ਹੁੰਦੇ ਨਾ ਭਾਜੀ, ਫਿਰ ਨਾਲ ਹੀ ਰੱਖੀ ਦੇ ਆ। ਅੱਛਾ ਅੱਛਾ ਅੱਛਾ, ਆਹ ਪੇਸ਼ਕਾਸ਼ ਦੀ ਨਾ ਧਾਰ ਮਰ ਗਈ ਆ, ਇਹ ਵੀ ਲਾ ਦਿਓ, ਆਸਾਨ ਹੈਗੀ ਤੁਹਾਡੇ ਕੋਲ ਧਾਰ ਮਰ ਗਈ ਅਫਲਾਸ ਦੀ ਨਾ? ਅੱਲਾ ਦਾ ਹੁਕਮ ਭਾਈ, ਅਫਸੋਸ ਕਰ ਲੈਂਦੇ, ਦੁਆ ਕਰ ਲੈਂਦੇ ਤੇਰੇ ਨਾਲ, ਧਾਰ ਮਰ ਗਈ ਤੇਰੀ। ਉਹ ਭਾਈ ਮੇਰੀ ਨਹੀਂ ਧਾਰ, ਇਹਦਾ ਮਤਲਬ ਆ ਵੀ ਕਟਰ ਜਿਹੜਾ ਵਾ ਨਾ, ਹੁਣ ਉਹ ਤਾਰ ਨੂੰ ਕੱਟਦਾ ਨਹੀਂ ਪ੍ਰੋਪਰ। ਉਹ ਇਹਦੇ 'ਚ ਰਹਿ ਕੇ ਗਿਆ, ਤੂੰ ਵੀ ਨਵਾਂ ਲੈ ਲਾ ਖਰੇ, ਜਦੋਂ ਦਾ ਤੂੰ ਕੰਮ ਸਿੱਖਿਆ ਇਹ ਹੀ ਲਈ ਫਿਰਦਾ, ਇੰਨੀਆਂ ਉੱਤੇ ਟੇਪਾਂ ਕੀਤੀਆਂ ਤੂੰ। ਭਾਈ ਇਹਨੂੰ ਕੁਛ ਵੀ ਨਹੀਂ ਹੋਇਆ, ਸ਼ਾਰਟ ਸਰਕਟ ਤੋਂ ਬਚਦਾ ਬੰਦਾ ਇਹਦੇ ਨਾਲ। ਨਾਲੇ ਤੈਨੂੰ ਬਿਜਲੀ ਕੀ ਕਹਿੰਦੀ, ਤੈਨੂੰ ਤਾਂ ਬਿਜਲੀ ਪੈਂਦੀ ਨਹੀਂ ਹੋਣੀ। ਕਿਉਂ ਕੀ ਗੱਲ, ਤੇਰੇ ਨਾਲ ਤਾਂ ਸਗੋਂ ਬਿਜਲੀ ਬਣਦੀ ਆ। ਚਲੋ ਭਾਜੀ ਐਵੇਂ ਗੱਲ ਨਹੀਂ, ਬਿਜਲੀ ਅੱਗੇ ਕਿਹੜੀ ਪਾਕਿਸਤਾਨ 'ਚ ਇੰਨੀ ਆਉਣ ਦੀ ਆ? ਅਤੇ ਇੱਕ ਤਾਂ ਆਹ ਇੱਥੋਂ ਲਵਾ ਦੋਗੇ ਕਿਤੇ ਆਸਾਨ ਤੋਂ? ਸਾਡੇ 'ਤੇ ਆਸਾਨ ਨਾ ਕਰ, ਅਸੀਂ ਲਵਾ ਦਿਆਂਗੇ ਤੈਨੂੰ। ਆਹ ਸਮਾਨ ਲਿਖਾਓ ਤੁਸੀਂ ਪਹਿਲੇ, ਲਿਖਿਆ ਇਹ ਅੱਧਾ ਕੁਆਇਲ ਲਿਖਿਆ 329 ਦਾ ਜੀ, ਹਾਂ ਅੱਧਾ ਕੁਆਇਲ ਲਿਖੋ 2376 ਦਾ, ਹਾਂ ਟੂ ਕੋਰ। ਹੋਰ ਦੱਸੋ, ਹੋਰ ਲਿਖੋ ਇੱਕ ਐਪਲ ਦਾ ਜੂਸ ਨਾਲ ਬਿਸਕਟ ਜੀ। ਅਤੇ ਆਹੋ ਯਾਰ ਕੁਛ ਨਾ ਕੁਛ ਤੁਸੀਂ, ਸ਼ਾਇਦ ਮੈਂ ਧੁੱਪੋਂ ਆਇਆ ਵਾਂ ਵੀ ਕਹਿ ਹੀ ਦਿੱਤਾ ਵਾ, ਤੁਸੀਂ ਮੁੰਡੇ ਨੂੰ ਭੇਜੋ ਵੀ ਕੋਈ ਤਾਂ ਸ਼ਾਇਦ। ਤੂੰ ਧੁੱਪੇ ਨਾ ਨਿਕਲਿਆ ਕਰ, ਤੇਰੀ ਸਕਿਨ ਦਾ ਮਸਲਾ ਹੈਗਾ, ਤੂੰ ਧੁੱਪੇ ਨਾ ਫਿਰਿਆ ਕਰ, ਐਡਾ ਸੋਹਣਾ ਤੇਰਾ ਰੰਗ ਹੈ ਮੈਂ ਸੜ ਜਾਏਗਾ। ਜੂਸ ਪਿਆ ਦਿੰਦੇ ਭਾਅ ਜੀ, ਪਿਆ ਦਿੰਦੇ ਤੁਹਾਨੂੰ। ਚਲੋ ਭੇਜੋ ਮੁੰਡੇ ਨੂੰ, ਮੈਂ ਉਨੀ ਦੇਰ ਹੋਰ ਸਮਾਨ ਸੋਚਦਾ। ਭੇਜ ਦਿੰਦਾ ਮੈਂ, ਭੇਜ ਦੇਣਾ ਉਹਨੂੰ ਮੈਂ ਕਹਿਤਾ। ਹੈਲੋ ਯਾਰ, ਉਹ ਖੋਤਾ ਰੇੜੀ ਵਾਲਾ ਵਾ, ਤੂੰ ਕਿਹਨੂੰ ਐਵੇਂ ਹੈਲੋ ਕਹੀ ਜਾਂਦਾ ਭਾਈ? ਤੂੰ ਹੈ ਜੂਸ ਵਾਲੀ ਦੁਕਾਨ ਇੱਧਰ? ਉਹ ਕੱਪੜੇ ਧੋਣ ਵਾਲੀ ਆ, ਉਹ ਜਿਹੜਾ ਬੰਦਾ ਸਟੋਰ ਨਜ਼ਰ ਵੀ ਆ ਰਿਹਾ, ਉਹਦੇ ਅੰਦਰ ਡੀਪ ਫਰੀਜ਼ਰ ਪਿਆ, ਉਹ ਸਾਡਾ ਕਿਉਂ ਚੱਲਦਾ ਸੀ ਇੱਥੋਂ ਹੀ ਅੰਜ ਕਹਿ ਦਿੰਦੇ ਹਾਂ ਕਿ ਐਂ ਕਹਿ ਦਿੰਦੇ ਵੀ ਲਿਆਇਓ ਨਾ। ਨਹੀਂ ਟੂ ਦੋ ਜੂਸ ਭੇਜ ਦਿਓ, ਮੈਨੂੰ ਪਤਾ ਇੱਕ ਨਾ ਤੇਰਾ ਨਹੀਂ ਸਰਨਾ। ਅੱਛਾ ਇਹ ਤਾਰ ਤਾਂ ਹੋ ਗਈ, ਹੋਰ ਕੁਛ? ਹੋਲਡਰ ਲਿਖੋ 7 ਹੈਂਜੀ, ਹੋਲਡਰ ਹੋਲਡਰ ਹੋਲਡਰ। ਅਤੇ ਪਾਈਪ ਨਹੀਂ ਚਾਹੀਦਾ? ਪਾਈਪ ਵੀ ਚਾਹੀਦਾ ਵਾ। ਕਿੰਨਾ ਦੱਸਦਾ ਮੈਂ ਤੁਹਾਨੂੰ, ਦਿਖਾਓ ਹੋਲਡਰ, ਦਿਖਾਓ ਕਿਹੜੀ ਕੁਆਲਿਟੀ ਦੇ। ਇਹ ਦੇਖ ਲਓ, ਇਹ ਦੇਖ ਲਓ, 3 ਕੁਆਲਿਟੀਆਂ ਸਾਡੇ ਕੋਲ। ਆਹ ਪਾਕਿਸਤਾਨੀ ਆ ਇਹ? ਹਾਂਜੀ ਪਾਕਿਸਤਾਨੀ ਆ। ਤੁਹਾਨੂੰ ਪਾਕਿਸਤਾਨੀ ਕੋਈ ਚੀਜ਼ ਨਹੀਂ ਚੰਗੀ ਲੱਗਦੀ? ਵੀ ਮੈਡਨ ਉੱਤੇ ਚਾਈਨਾ ਲਿਖਿਆ ਹੋਵੇ ਫਟ ਕੇ ਲੈ ਲਓਗੇ, ਅਮੈਰੀਕਾ ਲਿਖਿਆ ਹੋਵੇ ਜਾਂ ਜਪੈਨ ਲਿਖਿਆ ਹੋਵੇ ਫਟਾਫਟ ਲੈ ਲਓਗੇ? ਉਹ ਆਪਣੇ ਮੁਲਕ ਨੂੰ ਤਰਜੀਹ ਦੇਈਦੀ ਆ, ਆਪਣੇ ਮੁਲਕ ਦੀਆਂ ਚੀਜ਼ਾਂ ਇਸਤੇਮਾਲ ਕਰੋ ਆਪਣੇ ਮੁਲਕ। ਹੁਣ ਤੂੰ ਕਿੱਥੋਂ ਦਾ? ਪਾਕਿਸਤਾਨ ਦਾ। ਫਿਰ ਉਹ ਤਾਂ ਫਿਰ ਤੁਹਾਨੂੰ ਬੁਰੀਆਂ ਕਿਉਂ ਲੱਗਦੀਆਂ ਪਾਕਿਸਤਾਨੀ ਚੀਜ਼? ਨਹੀਂ ਕੋਈ ਮਿਆਰ ਵੀ ਤਾਂ ਹੋਵੇ ਨਾ। ਮਿਆਰ ਹੈਗਾ ਹੀ ਆ, ਤਾਂ ਤੈਨੂੰ ਬਣਾ ਕੇ ਦੇ ਰਹੇ ਆ, ਇਹਦੀ ਗਰੰਟੀ ਦੇਵਾਂਗੇ ਅਸੀਂ ਯਾਰ। ਜਿਹੜੀ ਪਾਕਿਸਤਾਨ ਉੱਦਾਂ ਤੁਸੀਂ ਕਹਿੰਦੇ ਜੀ ਪਾਕਿਸਤਾਨ ਕੇ ਲੀਏ ਹਮ ਜਾਨ ਵੀ ਹਾਜ਼ਰ ਹੈ, ਹਮ ਪਾਕਿਸਤਾਨ ਕੇ ਲੀਏ ਯੇ ਕਰੇਂਗੇ, ਪਾਕਿਸਤਾਨ ਲਈ ਸੋਚੀਦਾ ਹੁੰਦਾ। ਅਗਰ ਪਾਕਿਸਤਾਨ ਨੂੰ ਤਰੱਕੀ ਚਾਹੁੰਦੇ ਹੋ ਤਾਂ ਪਾਕਿਸਤਾਨ ਦੀਆਂ ਚੀਜ਼ਾਂ ਇਸਤੇਮਾਲ ਕਰੋ। ਚੱਲ ਯਾਰ, ਤੂੰ ਇਲੈਕਟ੍ਰੀਸ਼ਨ ਦਾ ਸਮਾਨ ਰੱਖਿਆ ਵਾ, ਐਡਾ ਤੂੰ ਡਾਕਟਰ ਅਬਦੁਲ ਕਦੀਰ ਬਣਦਾ ਵਾ, ਗੱਲਾਂ ਤੇਰੀਆਂ ਅਬਦੁਲ ਸਤਾਰ ਈਦੀ ਵਾਲੀਆਂ ਵਾ, ਉਹਨਾਂ ਵਰਗੀਆਂ ਹੋਈਆਂ ਵੈਗਨਾਂ ਜਿੰਨੀਆਂ ਵਾ ਤੇਰੀਆਂ ਚੱਲਣ ਡਈਆਂ ਵਾ। ਅੱਲਾ ਕਰੇ ਸਾਰੇ ਅਬਦੁਲ ਸਤਾਰ ਈਦੀ ਬਣ ਜਾਣ, ਮੈਂ ਤਾਂ ਕਹਿੰਦਾ ਇੱਥੇ ਤੂੰ ਅਹਿਸਾਸ ਤਾਂ ਹੋਵੇ ਨਾ ਕਿਸੇ ਨੂੰ ਇੱਕ ਦੂਸਰੇ ਦਾ ਯਾਰ। ਤੂੰ ਪਾਕਿਸਤਾਨ ਵੀ, ਤੂੰ ਕੋਈ ਆਪਣੇ ਸਿਹਤ ਦਾ ਵੀ ਅਹਿਸਾਸ ਕਰ, ਇੱਥੇ ਪਹਿੰਗਾ ਇੱਥੇ ਜਿਹੜੇ ਮੁੰਡੇ ਕੰਮ ਕੁੰਮ ਸਿੱਖੇ ਉਹਨਾਂ ਨੂੰ ਕਿੱਥੇ ਕੱਢ ਦਈਏ, ਇਹ ਇੱਥੇ ਹੀ ਬਣਨ ਦੇ ਆ। ਅੱਗੇ ਚਾਈਨਾ ਵਾ, ਉਹਨਾਂ ਨੇ ਡਾਲਰ ਦੇਖੋ 130 ਰੁਪਏ ਦਾ, 230 ਦਾ ਹੋ ਗਿਆ ਉਹ। ਚੱਲ ਯਾਰ, ਤੈਨੂੰ ਡਾਲਰ ਦਾ ਫਿਕਰ ਆ, ਤੂੰ ਦੁਕਾਨਦਾਰੀ ਚਲਾ। 237 ਰੁਪਏ ਅੱਜ ਦਾ ਰੇਟ ਆ, ਅਤੇ ਤੁਹਾਡੇ ਰੁਪਈਏ ਦੀ ਡਿੱਗੀ ਜਾਂਦੀ ਸਿਰਫ ਬਾਹਰ ਦੀਆਂ ਚੀਜ਼ਾਂ ਇਸਤੇਮਾਲ ਕਰਨ ਤੋਂ। ਚੱਲ ਤੂੰ ਤਾਂ ਅੱਬਾ ਹੀ ਲੱਗ ਗਿਆ, ਮੈਂ ਦਬਕਣ ਹੀ ਲੱਗ ਗਿਆ ਪਿਆ। ਤੁਹਾਨੂੰ ਪਤਾ ਜਿਹੜੀ ਪੱਟੀ ਤੱਕ ਅਸੀਂ ਬਾਹਰੋਂ ਮੰਗਾਉਂਦੇ, ਇੱਕ ਸੂਈ ਤੱਕ ਨਹੀਂ ਅਸੀਂ ਬਣਾ ਸਕਦੇ। ਐਡਾ ਟੀਚਰ ਲੱਗ ਗਿਆ ਤੂੰ, ਵੀ ਸਮਝਾਉਣ ਹੀ ਬਹਿ ਗਿਆ।
ਵੀ ਤੈਨੂੰ ਕਿਹਾ ਵਾ ਵੀ ਤੂੰ ਕੋਈ ਹੋਰ ਸ਼ਾਇਦ ਦੇ ਦੇ ਮੋਬਾਈਲ ਦੀ ਸਰਸਰੀ ਉਹ ਬਾਹਰੋਂ ਆ ਰਹੀ ਹਰ ਚੀਜ਼ ਬਾਹਰੋਂ ਆ ਰਹੀ ਹੈ ਬਾਹਰ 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 ਪਾਕਿਸਤਾਨ 'ਚ ਫਿਰ ਕਿਉਂ ਕਹਿੰਦੇ ਇੰਡਸਟਰੀ ਚੱਲ ਯਾਰ ਉਹ ਖੁਦਾ ਦਾ ਨਾਮ ਬਸ ਕਰ ਦੇ ਬਸ ਕਰ ਦੇ ਟੈਕਰਨਾਕ ਬਣ ਗਿਆ ਤੂੰ ਦੁਕਾਨ ਚਲਾ ਤੂੰ ਤੇ ਤਕਰੀਰ ਹੀ ਕਰਨ ਲੱਗ ਗਿਆ ਬਟਨ ਹੋਲਡਰ ਦੇ ਆਪਣਾ ਆਪਣੇ ਮੁਲਕ ਨਾਲ ਮੁਹੱਬਤ ਕਰਨੀ ਸਿੱਖੋ ਉਹ ਚੱਲ ਕੀਤੀ ਆ ਕੈਲਰ ਛੱਡ ਮੁਹੱਬਤ ਇੰਜ ਕਰਾਉਣੀ ਆ ਤੂੰ ਜ਼ਬਰਦਸਤੀ ਤੂੰ ਤੇ ਐ ਮੈਨੂੰ ਜਹਾਜ਼ ਤੇ ਭੇਜਣਾ ਵਾ ਜਹਾਜ਼ ਹੀ ਹੁੰਦਾ ਵਾ ਰਿਜ਼ਕ ਕਮਾਉਣਾ ਸ਼ਾਮ ਨੂੰ ਬੱਚਿਆਂ ਲਈ ਰਿਜ਼ਕੇ ਹਲਾਲ ਜਹਾਜ਼ ਆ ਸਲਸਾਲ ਪਾਕਿਸਤਾਨੀਆਂ ਚੀਜ਼ਾਂ ਇਸਤੇਮਾਲ ਕਰਨਾ ਇਹ ਜਹਾਜ਼ ਆ ਮਾਂ ਬਾਪ ਦੀ ਇੱਜ਼ਤ ਕਰਨਾ ਵੀ ਜਹਾਜ਼ ਆ ਚੱਲ ਸਾਹ ਲੈ ਲਾ ਇਮਾਨਦਾਰੀ ਨਾਲ ਕੰਮ ਕਰ ਪਾਕਿਸਤਾਨੀ ਚੀਜ਼ ਆ ਯਾਰ ਬਸ ਕਰ ਜਿਹੜੀ ਬਾਹਰ ਦੀ ਹੋਏਗੀ ਤੈਨੂੰ ਕਹਿ ਦਾਂਗੇ ਭਾਈ ਆ ਬਾਹਰ ਦੀ ਆ ਭਾ ਬਸ ਕਰ ਦੇ ਲੈਕਚਰ ਮੈਂ ਸਮਾਨ ਮੈਂ ਅੱਗੇ ਜਾ ਕੇ ਲਾਉਣਾ ਵਾ ਅਜੇ ਆ ਦੇਖ ਜਾ ਕੇ ਆ ਇੰਡੀਆ ਦੇ ਵਿੱਚ ਆਪਣੀਆਂ ਚੀਜ਼ਾਂ ਉਹ ਚੱਲ ਤੂੰ ਦੇਖ ਲਈ ਤੂੰ ਇੱਥੋਂ ਛੁੱਟੀ ਲੈ ਕੇ ਦੋ ਦਿਨ ਦੇਖ ਲਾ ਮੈਨੂੰ ਦਿਖਾਈ ਜਾਂਦਾ ਸਾਰਾ ਕੁਛ ਆ ਪਿਆਨੋ ਸੋਚ ਦੇ ਦਰਜਨ ਬਾਹਰ ਜਾ ਕੇ ਤੁਸੀਂ ਕਹਿੰਦੇ ਅੰਬ ਪਾਕਿਸਤਾਨੀ ਹੋਵੇ ਪਾਕਿਸਤਾਨ ਜਾ ਕੇ ਕਹਿੰਦੇ ਬਾਹਰ ਦੀ ਚੀਜ਼ ਹੋਵੇ ਉਹ ਕੀ ਕਰਨਾ ਹੈਲੋ ਚਲੋ ਲਵੋ ਤੁਸੀਂ ਇਹ ਲਵੋ ਇਹ ਤਿੰਨੇ ਆ ਸਾਡੇ ਕੋਲ ਹੋਲਡਰ ਪਿਆਨੋ ਸੋਚ ਦਵੋ ਦਰਜਨ ਆ ਪਿਆਨੋ ਸੋਚ ਲਿਆਉ ਇਮਰਾਨ ਇੱਕ ਦਰਜਨ ਪਿਆਨੋ ਵਜਾਉਣੀ ਕਰ ਯਾਰ ਤੂੰ ਕਿਹੜਾ ਅਦਨਾਨ ਸਮੀ ਦਾ ਸਾਲਾ ਬਣਨ ਡਿਆ ਵਾ ਤੂੰ ਇਲੈਕਟ੍ਰੀਸ਼ਨ ਦੀ ਤੇਰੀ ਦੁਕਾਨ ਆ ਵਿੱਚ ਹੁੰਦਾ ਸ਼ੁਗਰ ਮੁਗਲ ਵੀ ਸ਼ੁਗਰ ਮੁਗਲ ਵੀ ਹੈਲੋ ਭਾਅ ਜੀ ਹੈ ਲੇਕਿਨ ਇਹ ਦੇਖ ਲਓ ਕੋਠੀ ਵਾਲੇ ਨਹੀਂ ਹੈਗੇ ਹਾਂਜੀ ਕੋਠੀ ਵਾਲੇ ਨਹੀਂ ਹੈਗੇ ਉਹ ਅੱਛੀ ਕੁਆਲਿਟੀ ਦੇ ਹੈਗੇ ਆ ਤੂੰ ਨਾਲੇ ਕਹਿੰਦਾ ਮੈਂ ਕੋਠੀ 'ਚ ਕੰਮ ਕਰ ਰਿਹਾ ਉਹ ਕੋਠੀ 'ਚ ਕੰਮ ਕਰ ਰਿਹਾ ਵਾ ਕੋਈ ਨਹੀਂ ਜਿਹੜੇ ਅਸੀਂ ਗੱਲ ਕੋਠੀ ਵਾਲਿਆਂ ਨੂੰ ਕਹਿਣੀ ਉਹਨਾਂ ਨੇ ਉਹੀ ਮੰਨਣੀ ਆ ਜਿਹੜੇ ਹਾਂ ਕੋਠੀ 'ਚ ਹਿੱਸਾ ਤੇਰਾ ਤੇਰੀ ਮੰਨਣੀ ਨਹੀਂ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਐਸਟੀਮੇਟ ਵੀ ਤੂੰ ਦੇਣਾ ਵਾ ਫਿਟਿੰਗ ਵੀ ਤੂੰ ਕਰਨੀ ਹੈ ਚਲੋ ਸਾਡੇ ਵੱਲੋਂ ਜਿਹੜੇ ਮਰਜ਼ੀ ਲੈ ਜਾਓ ਭਾਈ ਇਹ ਵੀ ਪਾਕਿਸਤਾਨੀ ਹੈਗਾ ਇਹ ਜੀ ਟੱਕ ਨਹੀਂ ਸਹੀ ਹੈ ਮੂੰਹ 'ਤੇ ਚਪੇੜ ਮਾਰ ਲਾ ਫਿਰ ਟੱਕ ਆਏਗੀ ਉਹ ਟੱਕ ਇੰਨੀ ਕੁ ਹੁੰਦੀ ਆ ਹੁਣ ਪੂਰਾ ਮਹੱਲਾ ਜਗਾਉਣਾ ਤੂੰ ਆਵੇ ਇੰਨੀ ਕੁ ਟੱਕ ਹੁੰਦੀ ਆ ਅੱਗੋਂ ਤਾਂ ਹੁਣ ਇੰਨੀ ਵੀ ਨਹੀਂ ਆ ਰਹੀ ਇਹ ਦੇਖ ਲਓ ਬਿਹਤਰੀਨ ਚੀਜ਼ ਹੈਗੀ ਇਹ ਵੀ ਇਹ ਕਿੰਨੇ ਕਰਦੀ ਹੈ ਇਹ ਕਿੰਨੇ ਨੇ ਇਹ 2 4 6 8 10 12 ਹੋ ਜਾਣੇ ਚਲੋ ਨਵਾਂ ਡੱਬਾ ਦੇ ਦਿਓ ਜੀ 12 ਅਤੇ ਉਹ ਪਲੱਗ ਸ਼ੂ ਵੀ ਚਾਹੀਦੇ ਹਾਂਜੀ ਉਹ ਵੀ ਇਹਦੇ ਨਾਲ ਦੇ ਹੀ ਆ ਇਹ ਦੇਖ ਲਓ ਇਹ ਭਾਅ ਜੀ ਫਿਰ ਇੱਕੋ ਜਿਹੇ ਹੋ ਜਾਣਗੇ ਉਹ ਕਾਹਦੇ ਲਈ ਖੋਲ੍ਹੀ ਜਾਂਦਾ ਯਾਰ ਚੈੱਕ ਤਾਂ ਕਰ ਲਵਾਂ ਮੁੜ ਕੇ ਤਾਰ ਹੀ ਨਹੀਂ ਜਾਂਦੀ ਇਹਦੇ 'ਚ ਅੱਛਾ ਜਦੋਂ ਨੰਗੀਆਂ ਤਾਰਾਂ ਤੂੰ ਫੜਦਾ ਤੈਨੂੰ ਬਿਜਲੀ ਨਹੀਂ ਪੈਂਦੀ ਕਿਉਂ ਕੀ ਗੱਲ ਮੈਨੂੰ ਕੀ ਹੈ ਸਾਰਿਆਂ ਨੂੰ ਪੈਂਦੀ ਕਈ ਬੰਦੇ ਹੁੰਦੇ ਨਹੀਂ ਪੈਂਦੀ ਉਹਨਾਂ ਨੂੰ ਇਹ ਠੀਕ ਆ ਭਾਅ ਜੀ ਚਲੋ ਆਹ ਦਰਜਨ ਪਲੱਗ ਕਰ ਦਿਓ ਇੱਕ ਦਰਜਨ ਪਲੱਗ ਕਰ ਦਿਓ ਅਤੇ ਉਹ ਤਾਰ ਵੀ ਲਿਆਓ ਤਾਰ ਵੀ ਰੱਸੀ ਵੀ ਲਿਆਓ ਇਹਨੂੰ ਬੰਨੀਏ ਹੈਲੋ ਸਮਾਨ ਨਹੀਂ ਬੰਨਣਾ ਉਹ ਸਮਾਨ ਦੀ ਗੱਲ ਕੀਤੀ ਤੁਹਾਡੀ ਨਹੀਂ ਭਾਅ ਜੀ ਤਾਂ ਕੀਤੀ ਇਹ ਕਿੰਨੇ ਲੈਣੇ ਹੈ ਇਹ ਅੱਧੀ ਦਰਜਨ ਇਹ ਕਰ ਦਿਓ ਇਹ ਕਰ ਦਿਓ ਇਹ 6x6 ਹੈ ਇਹ ਦੇਖੋ ਇਹ ਅੱਧੀ ਦਰਜਨ ਹਾਂ ਹੁਣ ਲੱਗਾ ਨਾ ਪਾਕਿਸਤਾਨੀ ਤੋਂ ਪਾਕਿਸਤਾਨੀ ਚੀਜ਼ ਲੈਣੀ ਚਾਹੀਦੀ ਇਹ ਦਿਓ ਜੀ ਇੱਕ ਦਰਜਨ ਇਹ ਦੇ ਦਿਓ ਹੋਲਡਰ ਇਸ ਮੁਲਕ ਦੇ ਉੱਤੇ ਕਿਹਦਾ ਹੋਲਡਰ ਹੈ ਇਸ ਟਾਈਮ ਦੱਸ ਮੰਗਿਆਈ ਦਾ ਹਾਂ ਬਿਲਕੁਲ ਸਹੀ ਹੈ ਹੋਲਡਰ ਵੀ ਹੋ ਗਿਆ ਹੋਰ ਭਾਅ ਜੀ ਅੱਛਾ ਜੀ ਕੀ ਹੁਣ ਸੋਚਣ ਲੱਗ ਪਿਆ ਕੀ ਗਾ ਬੱਚੇ ਜ਼ਿਹਨ 'ਚ ਆ ਰਹੇ ਨਹੀਂ ਨਹੀਂ ਮੈਂ ਦੇਖ ਰਿਹਾ ਵਾਂ ਵੀ ਹੋਰ ਭਾਅ ਜੀ ਹੁਣ ਦੱਸੋ ਹੋਰ ਠੀਕ ਆ ਸ਼ੁਕਰ ਅੱਲਾ ਦਾ ਹਾਂ ਸ਼ੁਕਰ ਅੱਲਾ ਦਾ ਸ਼ੁਕਰ ਹੀ ਹੋਣਾ ਚਾਹੀਦਾ ਭਾਅ ਜੀ ਦੋ ਸੀਲਿੰਗ ਫੈਨ ਦਵੋ ਪੱਖੇ ਏਡੀ ਵੱਡੀ ਕੋਠੀ ਬਣ ਰਹੀ ਦੋ ਪੱਖੇ ਲੱਗਣੇ ਦੋ ਪੱਖੇ ਨਹੀਂ ਅੱਗੇ ਪਰਚੇਜ਼ ਕਰ ਚੁੱਕੇ ਆ ਨਾ ਚੀਜ਼ਾਂ ਜਿਹੜੀਆਂ ਰਹਿੰਦੀਆਂ ਵਾ ਉਹ ਫਿਰ ਲੈ ਲਾਂਗੇ ਹੌਲੀ ਹੌਲੀ ਜਿਵੇਂ ਜਿਵੇਂ ਅਸੀਂ ਕਰੀ ਜਾਂਦੇ ਨਾ ਵਾਇਰਿੰਗ ਉਹ ਅਸੀਂ ਤਿਆਰ ਦੇਣੀਆਂ ਵਾ ਚੀਜ਼ਾਂ ਉਹਨਾਂ ਨੂੰ ਅੱਛਾ ਅੱਛਾ ਜੀ ਭਾਅ ਜੀ ਅਤੇ ਕਿਹੜੇ ਲੈਣੇ ਤੁਸੀਂ ਪੂਰੇ ਪੈਰਾਗੋਨ ਤਾਂ ਜਿੱਥੋਂ ਮਰਜ਼ੀ ਪੁੱਛ ਲਓ ਗੋਗਾ ਇਲੈਕਟ੍ਰੀਸ਼ਨ ਸੀਲਿੰਗ ਲਾਈਟ ਚਾਹੀਦੀ ਹੋਵੇ ਜਿਹੜੀ ਥਾਂ ਵਿੱਚ ਨਹੀਂ ਲਾਈਦੀ ਨਹੀਂ ਉਹ ਵੀ ਸਾਡੇ ਕੋਲ ਪਈ ਆ ਦੇਖੋ ਉਹ ਤਾਂ ਭਾਈ ਸੀਲਿੰਗ ਜੀ ਦਿਖਾ ਦਿਓ ਉੱਦਾਂ ਇਹ ਦੇਖੋ ਰੂਪਲੈਟ ਹੁੰਦੀ ਆ ਅਗਰ ਤੁਸੀਂ ਇਹ ਮੱਥੇ 'ਤੇ ਵੀ ਲਾਈ ਹੋਵੇ ਨਾ ਰਾਤ ਨੂੰ ਐਕਸੀਡੈਂਟ ਨਹੀਂ ਹੋਏਗਾ ਯਾਰ ਮੈਂ ਮਿੱਥੇ ਨਾ ਵੀ ਡਿਸਕੋ ਡਾਂਸਰ ਕਰਨਾ ਇਹਦੇ ਨਾਲ ਲੇਕਿਨ ਇਹ ਇੱਥੇ ਕਾਲਰ 'ਤੇ ਵੀ ਤੁਸੀਂ ਲਾ ਸਕਦੇ ਹੋ ਇਹ ਜਿਹੜੀ ਚੱਲ ਏਡਾ ਦਰਜ਼ੀ ਨਾ ਬਣ ਪਰੇ ਕਰਤਾ ਇਹ ਅੱਛੀ ਕੁਆਲਿਟੀ ਭਾਅ ਜੀ ਇਹ ਕਿਹੜੀ ਲਾਈਟ ਹੁੰਦੀ ਹੈ ਇਹਦੇ 'ਚ ਇਹ ਯੈਲੋ ਭਾਅ ਜੀ ਇਹ ਕਿੱਦਾਂ ਚੈੱਕ ਕਿੱਦਾਂ ਹੋਊਗੀ ਇਹ ਜ਼ਬਾਨ ਬਾਹਰ ਕੱਢੋ ਹਾਂ ਹੈਂਜੀ ਇਹ ਕਰੋ ਹਾਂ ਕਿਉਂ ਮੈਂ ਕਰਾਂ ਇਹ ਮੂੰਹ 'ਚ ਮੈਂ ਦੇਗਾ ਫਿਰ ਚੈੱਕ ਹੋਏ ਯਾਰ ਪਿੱਛੇ ਕਰ ਭਾ ਇਹ ਚੈੱਕ ਤਾਂ ਵੀਰੇ ਸੋਚ 'ਚ ਹੀ ਹੋਣੀ ਹੈ ਇੱਥੇ ਲਾ ਕੇ ਤੁਹਾਨੂੰ ਚੈੱਕ ਕਰਕੇ ਦਿਆਂਗੇ ਅਸੀਂ ਕੋਈ ਸੜੀ ਚੀਜ਼ ਦੇ ਦੇਣੀ ਤੁਹਾਨੂੰ ਖਰਾਬ ਦੇਣੀ ਹੈ ਚਲੋ ਇਹ ਤਾਂ ਬਿਮੈਸ਼ ਕਰਕੇ ਲਵਾਂਗੇ ਨਾ
अच्छा नहीं माल थोड़ा वा ना फिर अगो आ नहीं रहा अजे ये सारा चाइना तो आता अच्छा जी ढाई दर्जना केल दे डेढ़ इंच दे स्टील केल ढाई दर्जना हाँ जी अच्छा जी डेढ़ दे स्टील केल ठीक है तो भाजी वो मतलब वो जूस वाला नहीं आया अजे तक की गल वो यार केड़ा तुसी कोड वर्ड रखिया जो मैं जूस आ कहना तू ऐन हे उथे वो सारे खोता रेहड़ियाँ वाले मोटरसाइकिलों वाले तेरे वाल वेखते भी पता नहीं पागल लगा वह कह सामने दुकान उन्होंने पता लग जाता भी गाहक आया यार मेरा बाऊ मैं काम तो आया मेरा हलक सुका वा इन्ना तेरे को समान लईदा एक जूस नहीं तुसी मंगा यार आप पानी दे थोड़ा जिहा हलक तो गिला करिए ड्यू पी लोगे ड्यू रौंका लाउणा एक केड़ी ड्यू आ जी है ड्यू सी ना वो तारी मैं लगता है साल हो गया पियान ड्यू इनू नहीं साल हो गया पई इतने ये कड़ी ड्यू आ बुलबुले नहीं निकलन डे कड़ी ड्यू आ जी गैस से आ ही नहीं रही तुम पता अजकल बोतल च भी नहीं आ रही नहीं मैं क्या उन्होंने हल्के से गिला करो वो हल्के से गिला कर लाँगे मैं बहर हल्का हल्का पानी ला लो इतने यार दे देने तुम यार केड़ा है उधर यार मोटरसाइकिल वाले जान डे आ केड़ा तू हे करके तू फर्क हो जाना पता नहीं किदा तू रोज इदा गाहक भुगता होना इमरान पैप दे के दे अंदर आया मेरा भरा समान बहुत है दा होर दसो किल भी आ गया किल आ गया किल हूँ ज्यादा किल किल ना करी किल आ गया तेरे स्टील दे अच्छा जी आ लेख यार पैप लेख 100 फुट इंची का 100 फुट आहो 10 लेंथा कर लो गूगल इलेक्ट्रिशियन मशहूर है जी पैरागोन च हाँ जी हाँ जी अच्छा तो ये की करते हो रात को ताले कटते हो ना चोरियां करते हो यार कलाकार भा झरी मारी दी है ग्रैंडर है झरी मारी दी है झरिया मार आ कर भाई तार पाने वास्ते झरी मारनी पैंती अंडरग्राउंड कि तार के बाहर पैने तू कद झरिया मार नवा घर उन्होंने झरिया मारी जाना तू तो झरिया ना मारा तो तार कि पानी है आ दवो सीलिंग रोज दवो अद्धी दर्जन की सीलिंग रोज सीलिंग रोल भी दियो जी अद्धी दर्जन आ लेख यार ओ भाई तू दस यार दुकानदारी वे रश पै गया भाई तू चल रश नाल भुगताई जा मैनू ओदा एस्टीमेट दवो किन्ने पैसे ओदे बन गए आ बिल बना देना जी किन्ना दो वाच पंजा दे आनी चाहिए नहीं ये बाद च देख लांगे चाइना फिटिंग चाहिए होई चलो ठीक यार जूस अजे तक आया ही नहीं गा नहीं आया जूस लिए थले आ जाए ना लिखना गोगा गोगा इलेक्ट्रिशियन केबल दूसरी भी फड़ाओ हेलो चलो पखे रहन तो मैं कट लेना वा जांदिया ले लांगा पखे कट देने दा रश हैगा ना किन्ने पैसे बने भाई ए भाई हो गए 14085 14085 हां जी चलो एक ना एक मिनट जरा मैं ना मोटरसाइकिल दे नाल ना तड़ को बल्ब लेके गए सी तो मोटरसाइकिल वाले दे साडे को है ही नहीं तू कित्थों लेके आ यार मोटरसाइकिल दे बल्ब टंगे जड़े तड़ को लेके गए सी आहो तो एक भी नहीं चलया खराब हो गए एक मिनट मैं जरा ना ਲੈਓ ਲੈਓ ਗਰੰਟੀ ਆ ਭਾਜੀ ਉਹਦੀ ਕੋਈ ਮਸਲਾ ਨਹੀਂ ਆਜੋ ਭਈਆ ਨਾ ਆਜੋ ਤੇ ਇਰਫਾਨ ਨੂੰ ਕਿਹੋ ਦਿਓ ਫਿਰ ਹਾਂਜੀ ਸ਼ੋਪਰ ਚ ਪਾਏ ਭਾਈ ਵੰਡੀ ਦੇ ਲੈ ਬਲਬ ਕਿਤੋਂ ਨਹੀਂ ਭਾਜੀ ਇਹ ਤੁਹਾਡੇ ਕੋਲ ਲੈ ਸੀ ਬਲਬ ਚੌਲ ਪਾਈ ਦੇ ਇਹ ਸਾਰੇ ਇੱਕ ਇੱਕ ਵਾਰੀ ਲਾਏ ਆ ਤੇ ਮੁੜ ਕੇ ਇੱਕੋ ਵਾਰੀ ਬਲਿਆ ਤੇ ਝਮੱਕਾ ਵੱਜਾ ਤੇ ਸਾਰੇ ਫਿਊਜ਼ ਹੋ ਗਏ ਆ ਲਓ ਫੜੋ ਇਹ ਤੇ ਦਵੋ ਨਾ ਤਬਦੀਲ ਕਰਕੇ ਇਹ ਚਾਰ ਬਲਬ ਤੇ ਦਵੋ ਨਾ ਪਹਿਲਾਂ ये तो डब्बे से लियाओ ना डब्बे के उत्ते वारंटी होंगी है ना लिखी हाँ हाँ वो दा क्लेम देना सी यार डब्बे से इन्ना रश आ उत्थे काम ते डब्बे डुब्बे इधर उधर हो गए तेन पता काम चलदे च की पता लगता तो तुम ही फड़ के ना इधर उधर हो जा मेरा भरा इंज नहीं होंदा यार मेरी गल सुन यार साढ़े को आंदे आ बंदे आ वेख ए खाली डब्बा दे के इत्थे वारंटी लिखी होंदी है ऐ वेखो इस तरह असीं देने को डब्बे तो यार जो तुहाडे को आ स्टैंप साड़ी लगी होंगी दुकान की इतने ए देख ए जगह नहीं इतने लगी होंगी वो कितने डब्बे यार वो घर पा लिया लून मिर्चा पा लिया डब्बे यार तू कि प्लास्टिक वाले डब्बे देते से गत्ते दे होंगे तो गत्ते दे सामने यार भरा मेरे रश से उत्थे काम का इन्ना खिलार पिया वा डब्बे डुब्बे इधर हो गए
ਹਾਜੀ ਸਾਹਿਬ ਨੇ ਕਿਹਾ ਵੀ ਆ ਚਾਰ ਬਲਬ ਜਿਹੜੇ ਆ ਤੇ ਲਾਜ਼ਮੀ ਬਦਲਾ ਕੇ ਲਿਆਉਣੇ। ਉਹ ਮੈਨੂੰ ਕਹੀ ਜਾਂਦੇ ਆ ਕਿ ਮੈਂ ਪਤਾ ਨਹੀਂ ਹਲਕੀ ਕੁਆਲਿਟੀ ਦੇ ਲੈ ਆਇਆ। ਯਾਰ ਵੀਰੇ ਤੂੰ ਬਿਜਲੀ ਦਾ ਕੰਮ ਕਰਨਾ, ਤੈਨੂੰ ਨਹੀਂ ਸਮਝ ਲੱਗਦੀ ਵੀ ਡੱਬਿਆਂ ਦੇ ਉੱਤੇ ਲਿਖੀ ਹੁੰਦੀ ਵਾਰੰਟੀ? ਉਹ ਭਾਈ ਤੂੰ ਡੱਬੇ ਲੈ ਆ ਵੀਰੇ ਤੇ ਅਸੀਂ ਬਦਲ ਲੈਂਦੇ ਹਾਂ। ਯਾਰ ਭਾ ਡੱਬੇ ਡੁੱਬੇ ਸਾਨੂੰ ਕੋਈ ਨਹੀਂ, ਉਹ ਸਾਡੇ ਨਾ ਉੱਥੇ ਚੌਕੀਦਾਰ ਆ ਕੋਠੀ ਦਾ ਜਿਹੜਾ ਕਰ ਰਿਹਾ, ਕੀ ਨਾਮ ਉਹਨੇ ਕੋਲ, ਉਹਨੇ ਗੁਲਖਾਨ, ਹਾਂ ਉਹਨੇ ਕੋਲ ਅੱਗ ਉੱਗ ਬਾਲ ਲਈ, ਉਹ ਗੱਤੇ ਗੁੱਤੇ ਇਕੱਠੇ ਕਰਕੇ ਨਾ ਉਹ ਹੁੱਕਾ ਬਣਾ ਲਿਆ ਉਹਨੇ। ਉਹ ਯਾਨੀ ਕਿ ਉਹ ਬਲਬਾਂ ਦੀ ਵਾਰੰਟੀ ਪੀ ਗਿਆ, ਉਹ ਡੱਬਿਆਂ ਦਾ ਪੀ ਗਿਆ ਧੂੰਆਂ ਸਾਰਾ। ਚਲੋ ਜਿੱਦਾਂ ਵੀ ਪੀ ਗਿਆ ਵਾ, ਹੁਣ ਸਮਾਨ ਤੁਹਾਡੇ ਕੋਲ ਅਸੀਂ ਰੈਗੂਲਰ ਲੈ ਕੇ ਜਾਂਦੇ ਹਾਂ ਨਾ, ਤੇ ਤੁਸੀਂ ਆ ਇੱਕ ਮਾੜੀ ਜਿਹੀ ਕੰਪਲੇਨ ਆ ਇਹ ਤੇ ਕਰੋ ਨਾ। ਚਾਰ ਮਾੜੀ ਜੀ ਭਾਈ ਤੂੰ ਡੱਬੇ ਲੈ ਆ, ਤੈਨੂੰ ਕਿਹਾ ਚੇਂਜ ਕਰ ਲੈਂਦੇ ਯਾਰ ਡੱਬੇ। ਮੈਂ ਹੁਣ ਗੁਜਰਾਂ ਵਾਲਿਓਂ ਲੈ ਆਵਾਂ ਡੱਬੇ ਜਾ ਕੇ, ਤੈਨੂੰ ਕਿਹਾ ਵੀ ਉਹਨੇ ਬਾਲ ਬੂਲ ਦਿੱਤੇ ਆ ਡੱਬੇ, ਤੇ ਅਸੀਂ ਵੀ ਤੇ ਕੰਪਨੀ ਨੂੰ ਭੇਜਣੇ ਹੁੰਦੇ, ਅਗਲੇ ਕਹਿਣਗੇ ਡੱਬੇ ਫੇਰ, ਤੇ ਤੁਸੀਂ ਭੁਗਤੇ ਹੋ। ਦੋ ਚਾਰ ਦਾ ਤੇ ਵੈਸੇ ਮਾਰਜਨ ਹੁੰਦਾ, ਬੰਦਾ ਕਹਿ ਦਿੰਦਾ ਵੀ ਭਾਈ ਡੱਬੇ ਨਹੀਂ ਆਏ। ਤੇ ਸਾਂਭ ਕੇ ਰੱਖੀ ਜੀ ਇਹੋ ਜਿਹੀ ਚੀਜ਼, ਸਾਂਭ ਕੇ ਰੱਖੀ ਦੇ ਆ ਤੂੰ ਕਹੋ, ਅਗਲਾ ਕਿਉਂ ਨਹੀਂ ਗੱਲ ਕਰਦਾ, ਅਗਲਾ ਕਿਉਂ ਨਹੀਂ? ਹੁਣ ਖਾਲੀ ਬਲਬ ਮੈਂ ਤੈਨੂੰ ਕਿੱਥੇ ਬਦਲ ਆ, ਇਹ ਨਹੀਂ ਬਦਲੇ ਜਾਣੇ ਵੀਰੇ, ਬਦਲੇ ਨਹੀਂ ਜਾਣੇ। ਨਹੀਂ ਆ ਕਿੰਨਾ ਬਿੱਲ ਬਣਿਆ? 14,085 ਰੁਪਏ। ਆ ਰੱਖੋ ਸਮਾਨ ਵੀ ਆ ਵੀ ਸਾਰਾ। ਕਿਉਂ ਭਾਈ ਨਹੀਂ ਜਾਣ? ਕੀ ਹੋਇਆ? ਜਦੋਂ ਤੁਸੀਂ ਆ ਮਾੜੀ ਜਿਹੀ ਕੰਪਲੇਨ ਨਹੀਂ ਪੂਰੀ ਕਰਨ ਦੇ, ਕੱਲ੍ਹ ਇੱਚੋ ਕੋਈ ਸਿਲਵਰ ਦੀ ਤਾਰ ਮਤਲਬ ਘੰਟਾ ਹੋ ਗਿਆ ਇੱਥੇ, ਸਾਡਾ ਸਮਾਨ ਕਢਾਈ ਜਾਂਦਾ। ਨਹੀਂ ਕਢਾਈ ਜਾਂਦਾ ਵਾ ਤੇ ਆਹ ਜਿਹੜੇ ਡੱਬੇ ਵਿੱਚ ਲਿਆ ਤਾਂ ਮੈਂ ਫਿਰ ਤਾਂ ਕਰ ਲੈਂਦਾ ਯਾਰ, ਉਹ ਕਰ ਕੀ ਲੈਂਦਾ ਵਾ ਵੀ ਤੂੰ ਆਹ ਚਾਰ ਬਲਬ ਨਹੀਂ ਬਦਲਣ ਡਿਆ, ਤੇਰੇ ਕੋਲ 15,000 ਦਾ ਸਮਾਨ ਲੈਣ ਡਏ ਅਸੀਂ। 15,000 ਦਾ ਤੇ ਮੈਂ ਜਿਹੜਾ ਆਪਣੇ ਖਾਤੇ ਪਾ ਲਵਾਂ, ਇਹਦੇ 'ਚ ਤਾਂ ਇੰਨੀ ਬਚਤ ਹੈ ਹੀ ਨਹੀਂ। ਉਹ ਤੇਰੀ ਬਚਤ ਸਾਰੀ ਚਾਰ ਬਲਬਾਂ 'ਚ ਹੀ ਆ ਗਈ ਹੈ। ਉਹ 10-10 ਰੁਪਈਏ ਨੂੰ 20-20 ਰੁਪਈਏ ਇੱਕ ਮਾਰਜਨ ਹੁੰਦਾ ਇੰਨਾ ਕੁ, ਹੁਣ ਮੈਂ ਬਗੈਰ ਡੱਬਿਆਂ ਤੋਂ ਕਿੱਥੇ ਰੱਖ ਲਵਾਂ ਇਹਨਾਂ ਨੂੰ? ਉਹ ਵਾਰੰਟੀ ਹੈ ਹੀ ਨਹੀਂ ਇਹਦੀ। ਉਹ ਵਾਰੰਟੀ ਚੱਲ ਮੈਂ ਤੈਨੂੰ ਕਹਿ ਦਿੰਦਾ ਵਾ ਵੀ ਯਾਰ ਤੇਰੀ ਫਰਿੱਜ ਸੜ ਜਾਏਗੀ, ਤੂੰ ਫਰਿੱਜ 'ਤੇ ਲੈ ਕੇ ਜਾਏਗਾ ਚੇਂਜ ਕਰ ਲਓ। ਉਹਨੇ ਕਹਿਣਾ ਵਾਰੰਟੀ ਕਿੱਥੇ ਆ, ਉਹ ਕਿੱਥੇ ਆ, ਉਹ ਕਿੱਥੇ ਆ? ਉਹ ਹੈਲੋ ਤਮੀਜ਼ ਕਰ, ਨਹੀਂ ਉਹ ਦੇ ਤੂੰ ਵੀਰੇ। ਡੱਬਿਆਂ ਮੈਂ ਕਿਹੜੀ ਰੂੜੀ ਫੋੜਨਾ, ਮਮੂਦ ਬੂਟੀ ਚੱਲ ਜਾਵਾਂ ਡੱਬਿਆਂ ਲਈ? ਉਹ ਤੁਹਾਡੇ ਵਰਗੇ ਗਰੀਬ ਆਦਮੀ ਤੇ ਜੁੱਤੀ ਲੈ ਲੈਣ, 2-2 ਸਾਲ ਡੱਬਾ ਨਹੀਂ ਸੁੱਟਦੇ ਤੇ ਆਹ ਕਿੱਥੇ ਸੁੱਟਦੇ? ਜਾ ਕੰਮ ਕਰ ਜਾ ਕੇ, ਜਦੋਂ ਮੁੜ ਕੇ ਇੱਥੇ ਥੜੀ ਦੇ ਪੈਰ ਪਾ ਗਿਆ ਨਾ ਫਿਰ। ਉਹ ਯਾਰ ਤੁਸੀਂ ਤੇ ਜਾਓ, ਤੁਸੀਂ ਤਮਾਸ਼ਾ ਦੇਖਣ ਡਏ, ਤਮਾਸ਼ਾ ਮੁੜ ਕੇ ਇੱਥੇ ਆ ਗਿਆ ਤੇ ਫੇਰ ਕਿਹਾ? ਉਹ ਬਾਂਦਰ ਆ ਤੂੰ, ਚੱਲ ਦਿਮਾਗ ਖਰਾਬ ਕੀਤਾ ਜੇ ਮੁੜਕਾ ਮੈਂ ਇੱਥੇ ਚੜ ਗਿਆ। ਫੇਰ ਆ ਗਿਆ ਤੂੰ ਇੱਥੇ? ਉਹ ਆਪ ਕਿ ਗ੍ਰੈਂਡਰ ਫੜਾ ਉਰੇ ਮੇਰਾ ਭਰਾ, ਗ੍ਰੈਂਡਰ ਫੜਾ ਜਾ ਕੰਮ ਕਰ ਜੇ, ਮੈਂ ਥੜੀ ਤੇਰੀ ਚੜ ਗਿਆ ਮੁੜ ਕੇ ਫੇਰ ਕਵੀ ਜਾ ਕੇ। ਤੈਨੂੰ ਥੜੀ ਤੇ ਚੜਨ ਵੀ ਨਹੀਂ ਦੇਣਾ ਅਸੀਂ, ਰੋਂਦੇ ਸਮਾਨ ਦੇਣ ਨੂੰ ਇੱਕ ਚਾਰ ਬਲਬ ਨਹੀਂ ਬਦਲ ਸਕੇ। ਗ੍ਰੈਂਡਰ ਤੇ ਸਹੀ ਫੜ ਲੱਗਦਾ ਵਾ, ਕੰਨੋਂ ਬੱਕਰਾ ਫੜਿਆ ਕਿਹੜਾ ਦਫਾ ਹੋ ਜਾ।